ਆਪਾਂ ਨੂੰ ਰੀਅਲਾਈਜ਼ ਹੀ ਨਹੀਂ ਹੁੰਦਾ ਕਿ ਸਾਡੀ ਬਾਡੀ ਦੇ ਵਿੱਚ ਇਹ ਫੈਟੀ ਐਸਿਡਸ ਹੈ ਨਹੀਂ ਗੇ। ਫੈਟੀ ਐਸਿਡਸ ਕੀ ਹੁੰਦੇ ਆਪਣੀ ਓਮੇਗਾ 3 ਆਪਾਂ ਸੁਣਿਆ ਹੋਗਾ, ਓਮੇਗਾ 6 ਸੁਣਿਆ ਹੋਗਾ, ਓਮੇਗਾ 9, ਇਹ ਆਪਣੀ ਫੈਟੀ ਐਸਿਡ ਹੈਗੇ ਆ ਜਿਹੜੀ ਆਪਣੀ ਬਾਡੀ ਨੂੰ ਰੋਜ਼ ਇਨਫ ਚਾਹੀਦੇ ਆ। ਜੇ ਆਪਾਂ ਨਹੀਂ ਖਾਂਦੇ ਤਾਂ ਆਪਣੀ ਬਾਡੀ ਦੇ ਵਿੱਚ ਇਹ ਘਟਣ ਲੱਗ ਜਾਂਦੇ ਆ ਤੇ ਉਹਦੇ ਕਰਕੇ ਆਪਣੀ ਡਰਾਈ ਸਕਿਨ ਨੂੰ ਆਪਾਂ ਨੂੰ ਡਰਾਈ ਸਕਿਨ ਜਾਂ ਐਗਜ਼ੀਮਾ ਕੋਈ ਵੀ ਜਿਵੇਂ ਡੈਂਡਰਫ ਹੋ ਗਈ, ਇਹ ਸਾਰੇ ਕੰਸਰਨਸ ਲੈਕ ਆਫ ਫੈਟੀ ਐਸਿਡ ਆਪਣੀ ਡਾਇਟ ਦੇ। ਬਟ ਇਫ ਯੂ ਗੋ ਔਨ ਗੂਗਲ ਐਂਡ ਫਿਗਰ ਆਊਟ or just search, a lot of the cows are being injected with hormones. So a lot of people may refer to as hormones, some say steroids. There is a percentage of steroids in dairy, just in general, we all know that. So when those hormones are being injected, that's basically telling the cow's body that you are pregnant, you're pregnant when they're not. So those hormones are also being transferred into the milk. So dandruff, again, it's a type of fungus ਜਿਹੜੀ ਆਪਣੀ scalp ਤੇ ਹੁੰਦੀ ਹੈਗੀ ਹੈ. It happens due to hormonal changes, lack of fatty acids in the diet, stress induced ਵੀ ਹੋ ਸਕਦੀ ਹੈ ਕਈ ਵਾਰੀ, but most of the time ਜਾਂ ਕਈ ਵਾਰੀ ਤੁਸੀਂ ਕੋਈ ਪ੍ਰੋਡਕਟ ਯੂਜ਼ ਕਰ ਰਹੇ ਹੋ ਜਿਹਦੇ ਨਾਲ ਤੁਹਾਡਾ ਸਕੈਲਪ ਬਹੁਤ ਡਰਾਈ ਹੋ ਜਾਂਦਾ। ਹੇਅਰ ਫਾਲ ਦੇ ਕੀ ਰੀਜ਼ਨ ਹੁੰਦੇ? ਮੌਸਮ ਬਦਲਦਾ ਹੈ ਤੇ ਹੇਅਰ ਫਾਲ ਸ਼ੁਰੂ ਹੋ ਜਾਂਦੀ ਹੈ। ਸਟ੍ਰੈਸ ਕਈ ਵਾਰੀ ਜੇ ਆਪਾਂ ਨੂੰ ਬਹੁਤ ਹੋਇਆ, ਮੇਬੀ ਲਾਸ ਇਨ ਦ ਫੈਮਿਲੀ ਜਾਂ ਕੁਛ ਵੀ ਸਟ੍ਰੈਸ ਇੰਡਿਊਸਡ, ਉਹਦਾ ਇਫੈਕਟ ਜਿਹੜਾ ਹੈਗਾ 6 ਮਹੀਨੇ ਬਾਅਦ ਤੁਹਾਨੂੰ ਦੇਖਣ ਨੂੰ ਮਿਲੂਗਾ। ਜੇ ਤੁਸੀਂ ਅੱਜ ਸਟ੍ਰੈਸ ਹੈਗਾ, ਮੇਬੀ ਤੁਹਾਡਾ ਹੇਅਰ ਫਾਲ ਅੱਜ ਨਾ ਹੋਵੇ, ਪਰ 6 ਮਹੀਨੇ ਬਾਅਦ ਹੋਊਗਾ। ਹਰ ਪੱਖ ਨੂੰ ਮਿਲਦੀ ਹੈ ਆਵਾਜ਼, ਹੁੰਦਾ ਹੈ ਰੋਸ਼ਨੀ ਦਾ ਆਪਾਂ ਸਵਾਗਤ ਕਰਦੇ ਹਾਂ ਵੀਰਪਾਲ ਦਾ। ਵੀਰਪਾਲ ਸਤਿ ਸ਼੍ਰੀ ਅਕਾਲ, ਵੈਲਕਮ ਟੂ ਦ ਸ਼ੋ। ਜੈਸਮੀਨ, ਥੈਂਕ ਯੂ ਵਨਸ ਅਗੇਨ ਫॉर ਹੈਵਿੰਗ ਮੀ ਐਂਡ ਥੈਂਕ ਯੂ ਟੂ ਰੈਡ FM ਮੈਨੂੰ ਦੁਬਾਰਾ ਓਪਰਚੁਨਿਟੀ ਦੇਣ ਲਈ। ਮੈਂ ਬਹੁਤ ਲਾਈਕ ਕਰਦੀ ਹਾਂ ਇੱਥੇ ਆਉਣਾ ਐਂਡ ਐਜੂਕੇਟ ਕਰਨਾ ਲਿਸਨਰਸ ਨੂੰ, ਸਪੈਸ਼ਲੀ ਨਾਟ ਫਰੋਮ ਅ ਮੈਡੀਕਲ ਪੁਆਇੰਟ ਆਫ ਵਿਊ, ਪਰ ਹੋਲਿਸਟਿਕਲੀ ਆਪਾਂ ਐਜ਼ ਅ ਪਰਸਨ ਆਪਾਂ ਰੂਟ ਕਾਜ਼ ਕੀ ਆਪਣੀ ਇਸ਼ੂ ਦੀ, ਉਹਦੇ ਬਾਰੇ ਗੱਲਾਂ ਕਰਨੀਆਂ। ਇਟਸ ਸੋ ਇੰਪੋਰਟੈਂਟ। ਸੋ ਮੈਂ just want to say thank you. ਥੈਂਕ ਯੂ ਵੀਰਪਾਲ। ਤੁਸੀਂ ਹਮੇਸ਼ਾ ਜਦੋਂ ਆਉਂਦੇ ਹੋ ਸਾਨੂੰ ਰਿਸਪੌਂਸ ਬੜਾ ਅੱਛਾ ਮਿਲਦਾ ਸਾਡੇ ਲਿਸਨਰਸ ਦਾ ਕਿ ਤੁਸੀਂ ਗੱਲਾਂ ਬਹੁਤ ਅੱਛੀਆਂ ਦੱਸ ਕੇ ਜਾਂਦੇ ਹੋ, ਟਿਪਸ ਬੜੀਆਂ ਅੱਛੀਆਂ ਦੱਸ ਕੇ ਜਾਂਦੇ ਹੋ। ਸੋ ਜਿੱਦਾਂ ਆਪਾਂ ਗੱਲ ਕੀਤੀ ਕਿ ਸਰਦੀਆਂ ਦੀ ਸ਼ੁਰੂਆਤ ਹੋਈ ਹੈਗੀ ਹੈ, ਜਦੋਂ ਹੀ ਸਰਦੀਆਂ ਸ਼ੁਰੂ ਹੁੰਦੀਆਂ ਆਪਣੇ ਘਰਾਂ ਦੇ ਵਿੱਚ ਹੀਟ ਚੱਲਣੀ ਸ਼ੁਰੂ ਹੋ ਜਾਂਦੀ ਹੈ, ਡਰਾਈਨੈਸ ਜਿਹੜੀ ਹੈਗੀ ਹੈ ਉਹ ਬਹੁਤ ਵੇਖਣ 'ਚ ਆਉਂਦੀ ਹੈ, ਸਕਿਨ ਦੇ ਵਿੱਚ, ਵਾਲਾਂ ਦੇ ਵਿੱਚ, ਸਕੈਲਪ ਦੇ ਵਿੱਚ, ਲਿਪਸ ਡਰਾਈ ਹੋ ਜਾਂਦੇ ਨੇ। ਪਹਿਲਾਂ ਤਾਂ ਸਾਨੂੰ ਇਹ ਦੱਸੋ ਵੀ ਵਿੰਟਰ ਦੇ ਆਉਂਦਿਆਂ ਹੀ ਇਹ ਚੀਜ਼ਾਂ ਜਿਹੜੀ ਇਹ ਪ੍ਰੋਬਲਮ ਹੈ, ਇੱਚੀ ਸਕਿਨ, ਡਰਾਈ ਸਕਿਨ, ਫਲੇਕੀ ਸਕਿਨ, ਇਹ ਕਿਉਂ ਸ਼ੁਰੂ ਹੋ ਜਾਂਦੀ ਹੈ? ਜਦੋਂ ਵੈਦਰ ਟ੍ਰਾਂਜੀਸ਼ਨ ਆਪਾਂ ਕਰਦੇ ਹਾਂ ਨਾ ਸਮਰ ਤੋਂ, ਕਿਉਂਕਿ ਸਮਰ ਦੇ ਵਿੱਚ ਹੀਟ ਹੁੰਦੀ ਹੈਗੀ, ਆਪਾਂ ਨੂੰ ਇੰਨਾ ਮੋਇਸਚਰ ਹੁੰਦਾ ਏਅਰ ਦੇ ਵਿੱਚ। ਵੈਦਰ ਜਦੋਂ ਚੇਂਜ ਹੁੰਦਾ ਉਦੋਂ ਏਅਰ ਜਿਹੜੀ ਹੈਗੀ ਕੁਆਲਿਟੀ ਇਹਦੀ ਡਰਾਈ ਹੋ ਜਾਂਦੀ ਹੈਗੀ ਹੈ। ਉਹਦੇ ਕਰਕੇ ਜਿਹੜਾ ਮੋਇਸਚਰ ਆਪਣੀ ਸਕਿਨ ਦੇ ਉੱਤੇ ਹੁੰਦਾ ਉਹ ਅਬਜ਼ੋਰਬ ਹੋਣ ਲੱਗ ਜਾਂਦਾ। ਜਿਵੇਂ ਕਹਿ ਲਓ ਜੇ ਆਪਣੀ ਬਾਡੀ ਦੇ ਵਿੱਚ ਇਨਫ ਹਾਈਡਰੇਸ਼ਨ ਨਹੀਂ ਹੈਗੀ, ਉਹ ਜਿਹੜਾ ਮੋਇਸਚਰ ਜਿਹੜਾ ਲੂਜ਼ ਹੋ ਰਿਹਾ ਹੈਗਾ ਉਹ ਆਪਾਂ ਰਿਪਲੈਨਿਸ਼ ਕਿਵੇਂ ਕਰਨਾ ਹੈ? ਉਹਦੇ ਕਰਕੇ ਜੇ ਆਪਾਂ ਰਿਪਲੈਨਿਸ਼ ਨਹੀਂ ਕਰਦੇ ਹੈਗੇ ਉਹਨੂੰ, ਉਹਦੇ ਨਾਲ ਆਪਣੀ ਸਕਿਨ ਜਿਹੜੀ ਹੈ ਬਹੁਤ ਡਰਾਈ ਰਹਿਣ ਲੱਗ ਜਾਂਦੀ ਹੈ, ਟਾਈਟ ਫੀਲ ਹੁੰਦੀ ਹੈ, ਡਰਾਈ ਹੋ ਜਾਂਦੀ ਹੈ, ਫਲੇਕੀ ਹੋ ਜਾਂਦੀ ਹੈਗੀ ਹੈ। ਇਹਦਾ ਸੋਲੂਸ਼ਨ ਬਹੁਤ ਸਿੰਪਲ ਹੈਗਾ। ਸੋ ਇਹਦਾ ਸੋਲੂਸ਼ਨ ਹੈਗਾ ਕਿ ਆਪਣੀ ਬਾਡੀ ਦੇ ਵਿੱਚ ਆਪਾਂ 99% ਆਪਾਂ ਜਿਹੜੇ ਹੈਗੇ ਆ ਆਪਾਂ ਫੈਟੀ ਐਸਿਡ ਨਹੀਂ ਕੰਜ਼ਿਊਮ ਕਰਦੇ। ਫੈਟੀ ਐਸਿਡ ਕੀ ਹੁੰਦੇ ਹੈਗੇ ਜੇ ਤੁਸੀਂ ਪੁੱਛੋ, ਜੇ ਆਪਣੀ ਬਾਡੀ ਵਿੱਚ ਫੈਟੀ ਐਸਿਡ ਘੱਟ ਹੈਗੇ ਆ, ਆਪਣੀ ਸਕਿਨ ਡਰਾਈ 100% ਹੋਊਗੀ। ਫੈਟੀ ਐਸਿਡਸ ਆਉਂਦੇ ਹੈਗੇ ਆ ਫਿਸ਼ ਤੋਂ, ਐਗਸ ਤੋਂ, ਸੀਡਸ ਤੋਂ, ਨਟਸ ਤੋਂ। ਇਹ ਆਪਣੀ ਡਾਇਟ ਵਿੱਚ ਆਪਾਂ ਇਨਫ ਕੰਜ਼ਿਊਮ ਨਹੀਂ ਕਰਦੇ, ਸਪੈਸ਼ਲੀ ਜੇ ਆਪਾਂ ਵੈਜੀਟੇਰੀਅਨ ਹੈਗੇ, ਆਪਾਂ ਐਗਸ ਨਹੀਂ ਖਾ ਰਹੇ, ਫਿਸ਼ ਨਹੀਂ ਖਾ ਰਹੇ ਹੈਗੇ। ਅ ਲੋਟ ਆਫ ਟਾਈਮ ਜੇ ਆਪਾਂ ਨੂੰ ਐਗਜ਼ੀਮਾ ਹੈਗਾ, ਆਪਾਂ ਨੂੰ ਨਟ ਤੋਂ ਐਲਰਜੀ ਹੁੰਦੀ ਹੈ। ਸੋ ਉਹਦੇ ਕਰਕੇ ਫੈਟੀ ਐਸਿਡ ਆਪਣੀ ਬਾਡੀ ਦੇ ਵਿੱਚ ਘੱਟ ਜਾਂਦੇ ਆ, ਜਿਹਨੂੰ ਆਪਾਂ ਫੈਟੀ ਐਸਿਡ ਡਿਫੀਸ਼ੀਐਂਸੀ ਕਹਿੰਦੇ ਆ। ਇਹ ਜਿਹੜੀ ਫੈਟੀ ਐਸਿਡ ਡਿਫੀਸ਼ੀਐਂਸੀ ਹੈ ਆਪਾਂ ਐਕਚੁਅਲੀ ਚੈੱਕ ਕਦੇ ਵੀ ਨਹੀਂ ਕਰਵਾਉਂਦੇ ਹੈਗੇ। ਸੋ ਇਸ ਕਰਕੇ ਆਪਾਂ ਨੂੰ ਰੀਅਲਾਈਜ਼ ਹੀ ਨਹੀਂ ਹੁੰਦਾ ਕਿ ਸਾਡੀ ਬਾਡੀ ਦੇ ਵਿੱਚ ਇਹ ਫੈਟੀ ਐਸਿਡਸ ਹੈ ਨਹੀਂ ਗੇ। ਫੈਟੀ ਐਸਿਡਸ ਕੀ ਹੁੰਦੇ ਆਪਣੀ ਓਮੇਗਾ 3 ਆਪਾਂ ਸੁਣਿਆ ਹੋਗਾ, ਓਮੇਗਾ 6 ਸੁਣਿਆ ਹੋਗਾ, ਓਮੇਗਾ 9, ਇਹ ਆਪਣੀ ਫੈਟੀ ਐਸਿਡ ਹੈਗੇ ਆ ਜਿਹੜੀ ਆਪਣੀ ਬਾਡੀ ਨੂੰ ਰੋਜ਼ ਇਨਫ ਚਾਹੀਦੇ ਆ। ਜੇ ਆਪਾਂ ਨਹੀਂ ਖਾਂਦੇ ਤਾਂ ਆਪਣੀ ਬਾਡੀ ਦੇ ਵਿੱਚ ਇਹ ਘਟਣ ਲੱਗ ਜਾਂਦੇ ਆ ਤੇ ਉਹਦੇ ਕਰਕੇ ਆਪਣੀ ਡਰਾਈ ਸਕਿਨ ਨੂੰ ਆਪਾਂ ਨੂੰ ਡਰਾਈ ਸਕਿਨ ਜਾਂ ਐਗਜ਼ੀਮਾ ਕੋਈ ਵੀ ਜਿਵੇਂ ਡੈਂਡਰਫ ਹੋ ਗਈ, ਇਹ ਸਾਰੇ ਕੰਸਰਨਸ ਲੈਕ ਆਫ ਫੈਟੀ ਐਸਿਡ ਆਪਣੀ ਡਾਇਟ ਦੇ ਵਿੱਚ ਹੋਣ। ਬਿਲਕੁਲ, ਜਿਵੇਂ ਤੁਸੀਂ ਕਿਹਾ ਕਿ ਫੈਟੀ ਐਸਿਡ ਹੋਣੇ ਚਾਹੀਦੇ ਨੇ, ਹੈ ਨਾ, ਤਾਂ ਇਹ ਪ੍ਰੋਬਲਮਸ ਨਹੀਂ ਆਉਣਗੀਆਂ। ਅੱਜ ਕੱਲ੍ਹ ਜੇ ਮੈਂ ਇਸ ਚੀਜ਼ ਨੂੰ ਕਹਾਂ ਕਿ ਬਹੁਤ ਸਾਰੇ ਲੋਕ ਕਹਿੰਦੇ ਨੇ ਵੀ ਫੈਟ ਅਵੋਇਡ ਕਰੋ। ਹਾਂਜੀ, ਈਵਨ ਅਸੀਂ ਜਦੋਂ ਕੁਕਿੰਗ ਵੀ ਕਰਦੇ ਹਾਂ, ਅਸੀਂ ਬਟਰ, ਦੇਸੀ ਘਿਓ ਦਾ ਪਹਿਲਾਂ ਕਿੰਨਾ ਸਾਡੇ ਪੁਰਾਣੇ ਜ਼ਮਾਨਿਆਂ ਦੇ ਵਿੱਚ ਰਿਵਾਜ਼ ਹੁੰਦਾ ਸੀਗਾ। ਅੱਜ ਕੱਲ੍ਹ ਫਿਰ ਉਹ ਚੀਜ਼ਾਂ ਵਾਪਸ ਆ ਰਹੀਆਂ ਨੇ ਕਿਉਂਕਿ ਨੌਲੇਜ ਤੁਹਾਡੇ ਵਰਗੇ ਲੋਕ ਜਦੋਂ ਐਜੂਕੇਟ ਕਰਦੇ ਨੇ। ਸੋ ਜਦੋਂ ਅਸੀਂ ਫੈਟ ਨੂੰ ਬਿਲਕੁਲ ਖ਼ਤਮ ਕਰ ਦਿੰਦੇ ਹਾਂ, ਅਸੀਂ ਆਇਲ ਕੰਜ਼ੰਪਸ਼ਨ ਬਿਲਕੁਲ ਖ਼ਤਮ ਕਰ ਦਿੰਦੇ ਹਾਂ, ਉਹਦੇ ਨਾਲ ਵੀ ਫਰਕ ਪੈਂਦਾ ਕਿ ਫੈਟੀ ਐਸਿਡਸ ਘੱਟ ਜਾਂਦੇ ਨੇ। ਬਿਲਕੁਲ, ਕਿਉਂਕਿ ਹੈਲਥੀ ਫੈਟਸ ਜਿਹੜੀਆਂ ਹੈਗੀਆਂ ਆਪਾਂ ਨੂੰ ਬਹੁਤ ਜ਼ਰੂਰੀ ਚਾਹੀਦੀਆਂ। ਤਾਂਹੀਓ ਆਪਾਂ ਕਹਿੰਦੇ ਹਾਂ ਆਵੋਕਾਡੋ ਜਿਵੇਂ
ਹੈਲਥੀ ਫੈਟਸ ਆ ਜਾਂਦਾ। ਫੈਟੀ ਐਸਿਡ ਇਹ ਤੁਹਾਡੇ ਹੈਲਥੀ ਫੈਟਸ ਹੈਗੇ ਆ, ਇਹਦੀ ਇੱਕ ਪਰਸੈਂਟੇਜ ਆਪਾਂ ਨੂੰ ਬਾਡੀ ਨੂੰ ਜ਼ਰੂਰ ਚਾਹੀਦੀ ਹੈ ਰੋਜ਼। ਜੇ ਆਪਾਂ ਇਹਨੂੰ ਐਲੀਮੀਨੇਟ ਕਰ ਦਾਂਗੇ ਉਹ ਮੋਇਸਚਰ ਆਪਣਾ ਚਲਾ ਜਾਊਗਾ ਆਪਣੀ ਬਾਡੀ ਦੇ ਵਿੱਚੋਂ। ਸੋ ਆਪਾਂ ਕਦੇ ਐਲੀਮੀਨੇਟ ਨਹੀਂ ਕਰਨਾ ਕੋਈ ਵੀ ਫੂਡ ਗਰੁੱਪ। ਕਈ ਵਾਰੀ ਆਪਾਂ ਡਾਇਟ 'ਤੇ ਚਲੇ ਜਾਂਦੇ ਹਾਂ, ਆਪਾਂ ਸਰਟਨ ਚੀਜ਼ਾਂ ਐਲੀਮੀਨੇਟ ਕਰ ਦਿੰਦੇ ਹਾਂ, ਉਹਦੇ ਨਾਲ ਆਪਣੀ ਡਾਇਟ ਜਿਹੜੀ ਹੁੰਦੀ ਆਫ ਬੈਲੈਂਸ ਹੋ ਜਾਂਦੀ ਹੈ। ਇਸ ਕਰਕੇ ਬੈਲੈਂਸ ਕਰਨ ਲਈ ਡਾਇਟ ਨੂੰ ਆਪਾਂ ਨੂੰ ਹਰ ਇੱਕ ਫੂਡ ਗਰੁੱਪ ਚਾਹੀਦਾ, ਵੈਦਰ ਇਟਸ ਫੈਟ, ਕਾਰਬੋਹਾਈਡਰੇਟਸ, ਪ੍ਰੋਟੀਨ, ਇਹ ਸਾਰਾ ਕੁਝ ਆਪਾਂ ਨੂੰ ਬੈਲੈਂਸ ਚਾਹੀਦਾ ਜੀ। ਹੈ। ਸਾਡੇ ਨਾਲ ਸੁਨੀਲ ਜੀ ਨੇ, ਇਹਨਾਂ ਦਾ ਸਵਾਲ ਸੁਣਦੇ ਹਾਂ। ਹਾਂਜੀ ਸੁਨੀਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਐਕਚੁਅਲੀ ਮੇਰਾ ਕੁਐਸਚਨ ਹੈ ਅਬਾਊਟ ਲਾਈਕ ਸੋਰਾਇਸਿਸ ਐਂਡ ਮੈਨੂੰ ਡਾਕਟਰ ਨੇ ਦੱਸਿਆ ਸੀਗਾ ਕਿ ਅਗਰ ਤੁਸੀਂ ਆਪਣਾ ਹੋਮੋ ਮਿਲਕ ਜਿਹੜਾ ਤੁਸੀਂ ਪੀਂਦੇ ਹੋ ਉਹ ਤੁਸੀਂ ਸਟਾਪ ਕਰ ਦਿਓ ਪੀਣਾ, ਦੈਨ ਇਟ ਕੁਡ ਬੀ ਬੈਟਰ। ਓਕੇ। ਐਂਡ ਉਹਨਾਂ ਦੀ ਸੁਜੈਸ਼ਨ ਕਾਫੀ ਹੱਦ ਤੱਕ ਠੀਕ ਨਿਕਲੀ ਐਂਡ ਕਾਫੀ ਹੱਦ ਤੱਕ ਇੰਪਰੂਵਮੈਂਟ ਦੇਖੀ ਹੈ ਮੈਂ, ਲੇਕਿਨ ਇਹ ਫੁਲੀ ਸਟਾਪ ਨਹੀਂ ਹੋਇਆ। ਠੀਕ ਹੈ ਸੁਨੀਲ, ਆਪਾਂ ਹਾਂਜੀ ਆਪਾਂ ਪੁੱਛਦੇ ਹਾਂ ਜੀ ਜੇ ਕੋਈ ਸੋਲਿਊਸ਼ਨ ਹੈਗਾ। ਹਾਂਜੀ ਵੀਰਪਾਲ। ਹਾਂਜੀ। ਸੋ ਸੋਰਾਇਸਿਸ ਅਗੇਨ ਇਹ ਇੱਕ ਤਰ੍ਹਾਂ ਇਨਫਲੈਮੇਟਰੀ ਸਕਿਨ ਕੰਡੀਸ਼ਨ ਹੈਗੀ ਆ ਨਾ, ਇਹਦੇ ਵਿੱਚ ਬਾਡੀ ਦੇ ਵਿੱਚ ਇਨਫਲੇਮੇਸ਼ਨ ਹੋ ਜਾਂਦੀ ਆ। ਸੋ ਡੇਅਰੀ ਜਿਹੜੀ ਹੈਗੀ ਆ, ਬਿਕਾਜ਼ ਇਟਸ ਫਿਲਡ ਵਿਦ ਸਟੀਰੋਇਡਸ ਅਨਫੋਰਚੂਨੇਟਲੀ, ਇਹ ਆਪਣੇ ਹਾਰਮੋਨਸ ਨੂੰ ਡਿਸਰਪਟ ਕਰਦੀ ਹੈ ਅਤੇ ਆਪਣੀ ਬਾਡੀ ਵਿੱਚ ਇਨਫਲੇਮੇਸ਼ਨ ਨੂੰ ਕਾਜ਼ ਕਰਦੀ ਹੈ। ਸੋ ਜੇ ਤੁਸੀਂ ਡੇਅਰੀ ਇਨ ਜਨਰਲ, ਨਾਟ ਜਸਟ ਹੋਮੋ ਮਿਲਕ, ਡੇਅਰੀ ਇਨ ਜਨਰਲ ਜੇ ਤੁਸੀਂ ਆਪਣੀ ਡਾਇਟ ਵਿੱਚੋਂ ਐਲੀਮੀਨੇਟ ਕਰ ਦਿਓ, ਅਲੋਂਗ ਵਿਦ ਸ਼ੂਗਰ, ਦੈਟਸ ਅ ਸੈਕਿੰਡ inflammatory food, and third is gluten. So ਜੇ ਤਿੰਨ ਚੀਜ਼ਾਂ ਤੁਸੀਂ ਆਪਣੀ ਡਾਇਟ ਦੇ ਵਿੱਚੋਂ eliminate ਕਰ ਸਕਦੇ ਹੈਗੇ ਆ, plus you add vitamin D supplement 1000 IU every single day ਤੇ omega 3 1000 milligram every single day, ਤੁਹਾਨੂੰ ਕਾਫੀ ਹੱਦ ਤੱਕ, because I deal with psoriasis with my clients, so ਬਹੁਤ ਤੁਹਾਨੂੰ ਫਰਕ ਪਊਗਾ। ਪਰ don't expect ਕਿ results ਮਹੀਨੇ ਦੇ ਵਿੱਚ 2 ਮਹੀਨੇ 'ਚ, it's like a lifestyle change. So give yourself at least 6 months to see an improvement, but it is something you can definitely reverse. ਵੀਰਪਾਲ ਮੈਂ ਵੀ ਤੁਹਾਨੂੰ ਇਹ ਗੱਲ ਪੁੱਛਣੀ ਸੀ, ਕਿਉਂਕਿ ਆਪਣੀ ਜਿਹੜੀ ਖਾਸ ਤੌਰ ਤੇ ਪੰਜਾਬੀਆਂ ਦੀ ਡਾਈਟ ਕਹੀਏ ਉਹਦੇ 'ਚ ਡੇਅਰੀ ਜਿਹੜੀ ਹੈ ਉਹ ਬੜੀ ਇੰਪੋਰਟੈਂਟ ਹੈ। ਸਾਡੀ ਡਾਈਟ ਦੇ ਵਿੱਚ ਦੁੱਧ, ਦਹੀਂ, ਮੱਖਣ ਇਹ ਚੀਜ਼ਾਂ ਹੈਗੀਆਂ ਨੇ। ਡੇਅਰੀ ਨੂੰ ਐਲੀਮੀਨੇਟ ਕਰਨਾ ਕਿਸ ਹੱਦ ਤੱਕ ਸਹੀ ਹੈ? ਤੇ ਜਿਮੀ ਜੀ ਦਾ ਕੁਐਸਚਨ ਵੀ। So first of all, ਜੇ ਤੁਸੀਂ online ਜਾਓਗੇ, you can actually check and see the source. Where is it coming from? Where is the milk coming from? There's a reason there's organic milk and then there's a regular milk, right? So just remember, when does even a female, when do we stimulate milk? When does the milk stimulation happen? After you deliver a baby. Right? Same thing with cows. They don't stimulate milk all the time. So in order to stimulate milk all the time, they have to inject hormones. So when I say steroids, they're being injected. Again, that's the research. I think there's so many researches available. I can't point out to one single one. But if you go on Google and figure out or just search, a lot of the cows are being injected with hormones. So a lot of people may refer to as hormones. Some say steroids. There is a percentage of steroids in dairy, just in general. We all know that. So when those hormones are being injected, that's basically telling the cow's body that you are pregnant, you're pregnant, when they're not. So those hormones are also being transferred into the milk. And that's how we get, hormone disruption in our body, because those hormones are now being transferred, right, into the milk. So that's why we say organic, if you can. ਕਿਸ ਐਕਸਟੈਂਟ ਤੱਕ ਆਪਾਂ ਲਿਮਿਨੇਟ ਕਰੀਏ, ਹੈ ਨਾ। ਅਗੇਨ ਇਟ ਆਲ ਡਿਪੈਂਡਸ ਔਨ, ਜੇ ਤੁਹਾਨੂੰ ਡੇਅਰੀ ਬਿਲਕੁਲ ਬਾਦਰ ਨਹੀਂ ਕਰਦੀ ਹੈਗੀ ਐਂਡ ਯੂ ਨੋ ਦੇਰ ਇਜ਼ ਨੋ ਇਨਫਲੇਮੇਸ਼ਨ ਇਨ ਯੂਰ ਬਾਡੀ, 100% ਕੰਟੀਨਿਊ ਕੰਜ਼ਿਊਮਿੰਗ ਇਟ, ਅਗੇਨ ਇਨ ਮੋਡਰੇਸ਼ਨ, ਹੈ ਨਾ। ਜੇ ਤੁਸੀਂ ਵਾਟਰ ਦੀ ਥਾਂ ਤੇ ਕੌਨਸਟੈਂਟ ਆਲ ਦ ਟਾਈਮ ਤੁਸੀਂ ਮਿਲਕ ਹੀ ਡਰਿੰਕ ਪੀ ਰਹੇ ਆ, ਓਬਵੀਅਸਲੀ ਦੈਟ ਇਜ਼ ਨਾਟ ਗੁੱਡ ਆਈਦਰ, ਹੈ ਨਾ। ਸੋ ਆਈ ਵੁੱਡ ਸੇ ਇਨ ਮੋਡਰੇਸ਼ਨ। ਪਰ ਜੇ ਕਿਸੇ ਨੂੰ ਸਕਿਨ ਕੰਡੀਸ਼ਨ ਹੈਗੀ ਹੈ, ਸਪੈਸ਼ਲੀ ਐਗਜ਼ੀਮਾ, ਸੋਰਾਇਸਿਸ, ਐਨੀ ਇਨਫਲੈਮੇਟਰੀ ਸਕਿਨ ਕੰਡੀਸ਼ਨ, ਇਹ ਐਗਜ਼ੀਮਾ ਹੋ ਗਿਆ, ਸੋਰਾਇਸਿਸ ਹੋ ਗਿਆ, ਡਰਾਈ ਸਕਿਨ, ਇਹ ਸਾਰੀ ਇਨਫਲੈਮੇਟਰੀ ਸਕਿਨ ਕੰਡੀਸ਼ਨਸ ਹੈਗੀਆਂ। ਆਪਾਂ ਇਨਫਲੇਮੇਸ਼ਨ ਬਾਡੀ 'ਚ ਕਿਵੇਂ ਘਟਾਉਣੀ ਹੈਗੀ ਹੈ? ਹਾਊ, ਜਿਹੜਾ ਚੀਜ਼ਾਂ ਆਪਾਂ ਆਪਣੀ ਬਾਡੀ ਦੇ ਵਿੱਚ ਇਨਫਲੇਮੇਸ਼ਨ ਕਾਜ਼ ਕਰਦੀਆਂ, ਜਿਵੇਂ ਇਟਸ ਨਾਟ ਦ ਮਿਲਕ, ਇਟਸ ਦ ਹਾਊ ਇਟਸ ਪ੍ਰੋਸੈਸਡ. So that's what it comes down to. ਪਹਿਲਾਂ ਸਾਰੇ ਮਿਲਕ ਪੀਂਦੇ ਸੀ, if you go back 30 years, but I think ਅੱਜ where it comes from. So I think it really matters. The milk on that kitho makes sense. Yeah. So those are the things we don't get to always find out. ਆਪਾਂ ਗੱਲ ਕਰ ਰਹੇ ਸੀ ਵੀਰਪਾਲ ਓਮੇਗਾ 3 ਦੀ। ਹਾਂਜੀ। ਓਮੇਗਾ 3 ਸਾਨੂੰ ਦੱਸੋ ਵੀ ਵੈਜੀਟੇਰੀਅਨਸ ਵਾਸਤੇ ਕੀ ਆਪਸ਼ਨ ਹੈਗੀ ਹੈ, ਨਾਨ ਵੈਜੀਟੇਰੀਅਨਸ ਵਾਸਤੇ ਕੀ ਆਪਸ਼ਨ ਹੈ, ਕਿੱਥੋਂ ਆਉਂਦਾ ਓਮੇਗਾ 3? ਹਾਂਜੀ, ਡੈਫੀਨੇਟਲੀ। ਸੋ ਓਮੇਗਾ 3 ਜੇ ਆਪਾਂ ਸਮਟਾਈਮਸ ਆਪਾਂ ਫੂਡ ਤੋਂ ਉਹਨਾਂ ਆਪਾਂ ਨੂੰ ਡੋਸੇਜ ਨਹੀਂ ਮਿਲਦੀ ਜਿੰਨੀ ਆਪਣੀ ਬਾਡੀ ਨੂੰ ਚਾਹੀਦੀ ਹੁੰਦੀ ਆ।
ਸੋ ਐਜ਼ ਐਨ ਅਡਲਟ ਅਬਾਊਟ 1000 ਮਿਲੀਗ੍ਰਾਮ ਆਪਾਂ ਨੂੰ ਚਾਹੀਦਾ ਹੈਗਾ। ਜੇ ਆਪਾਂ ਫਿਸ਼ 3 to 4 ਟਾਈਮਸ ਅ ਵੀਕ ਖਾ ਰਹੇ ਹੈਗੇ ਤਾਂ ਆਪਾਂ ਨੂੰ ਡੋਸੇਜ ਮਿਲ ਜਾਂਦੀ ਹੈਗੀ ਹੈ। ਔਰ ਜੇ ਆਪਾਂ ਐਗਸ ਕੰਜ਼ਿਊਮ ਕਰ ਰਹੇ ਹੈਗੇ ਆ, ਪਰ ਸਮਟਾਈਮਸ ਆਪਾਂ ਵੈਜੀਟੇਰੀਅਨ ਹੁੰਦੇ ਹਾਂ, ਸੋ ਆਪਾਂ ਉਹ ਫੈਟੀ ਐਸਿਡ ਆਪਾਂ ਨੂੰ ਨਹੀਂ ਮਿਲ ਪਾਉਂਦੇ। ਸੋ ਜੇ ਤੁਸੀਂ ਹਾਫ ਐਵੋਕਾਡੋ ਖਾ ਲਓ ਹੈ ਨਾ, ਲਾਈਕ ਐਵੋਕਾਡੋ ਹੈਜ਼ ਓਮੇਗਾ 3, ਫਲੈਕਸ ਸੀਡਸ, ਹੈਂਪ ਸੀਡਸ, ਚੀਆ ਸੀਡਸ, ਇਹ ਸਾਰੇ ਦੇ ਵਿੱਚ ਓਮੇਗਾਸ ਹੈਗੇ ਆ। ਸੋ ਤੁਸੀਂ ਜੇ ਡੇਲੀ ਇਹਨਾਂ ਨੂੰ ਸੀਡਸ ਨੂੰ ਕੰਜ਼ਿਊਮ ਕਰੋਗੇ ਤਾਂ ਤੁਹਾਡੀ ਜਿਹੜੀ ਡੋਸੇਜ ਹੈਗੀ ਹੈ ਤੁਹਾਨੂੰ ਮਿਲ ਜਾਣੀ ਆ। ਅੱਛਾ, ਇਹ ਦੱਸੋ, ਮੈਂ ਤੁਹਾਨੂੰ ਸੌਰੀ ਇੰਟਰਰਪਟ ਕਰ ਰਹੀ ਹਾਂ, ਤੁਸੀਂ ਸੀਡਸ ਦੀ ਜਿਵੇਂ ਗੱਲ ਕੀਤੀ ਹੈ, ਇਹਨਾਂ ਨੂੰ ਕਿਸ ਤਰ੍ਹਾਂ ਕੰਜ਼ਿਊਮ ਕੀਤਾ ਜਾ ਸਕਦਾ, ਕਿਵੇਂ ਆਪਣੀ ਡਾਈਟ 'ਚ ਐਡ ਕੀਤਾ ਜਾਏ? ਹਾਂਜੀ, ਡੈਫੀਨੇਟਲੀ। ਸੋ ਚੀਆ ਸੀਡਸ ਫॉर ਮੀ ਫॉर ਐਗਜ਼ਾਮਪਲ ਐਵਰੀ ਮਾਰਨਿੰਗ ਮੇਰਾ ਮਾਰਨਿੰਗ ਜਿਹੜਾ ਡਰਿੰਕ ਹੁੰਦਾ ਵਾਟਰ ਜਿਹੜਾ ਹੈਗਾ ਹੌਟ ਵਾਟਰ, ਤੇ 1 ਟੇਬਲ ਸਪੂਨ, ਨਾਟ 1 ਟੀਸਪੂਨ, ਆਈ ਡੂ 1 ਟੇਬਲ ਸਪੂਨ ਵਿਚ ਇਜ਼ ਅ ਲੋਟ। ਦੈਨ ਮੈਂ ਚੀਆ ਸੀਡਸ ਨੂੰ ਪਾਣੀ ਦੇ ਵਿੱਚ ਐਡ ਕਰਕੇ ਅਬਾਊਟ 5 ਮਿੰਟਸ ਉਹਨਾਂ ਨੂੰ ਵੇਟ ਕਰਦੀ ਹਾਂ। ਦੈਨ ਇਟ ਬਿਕਮਸ ਲਾਈਕ ਅ ਟੈਕਸਚਰ, ਜੈਲੀ ਟੈਕਸਚਰ। ਦੈਨ ਆਈ ਡਰਿੰਕ ਦੈਟ ਬਿਫੋਰ ਆਈ ਡਰਿੰਕ ਐਨੀਥਿੰਗ ਐਲਸ। ਸੋ ਇਹ ਵਨ ਵੇ ਆਫ ਕੰਜ਼ਿਊਮਿੰਗ ਹੈਗਾ। ਸੈਕਿੰਡ ਵੇ, ਸੇ ਫਲੈਕਸ ਸੀਡ ਫॉर ਐਗਜ਼ਾਮਪਲ, ਫਲੈਕਸ ਸੀਡ ਤੁਸੀਂ ਇੱਦਾਂ ਹੀ ਲੈ ਸਕਦੇ ਹੈਗੇ ਆ। ਜੇ ਤੁਹਾਨੂੰ ਟੇਸਟ ਨਹੀਂ ਪਸੰਦ ਹੈਗਾ, ਤੁਸੀਂ ਇਹਦਾ ਓਇਲ ਵੀ ਲੈ ਸਕਦੇ ਹੈਗੇ, ਟੀਸਪੂਨ ਅ ਡੇ। ਔਰ ਹੈਂਪ ਸੀਡ ਤੁਸੀਂ ਆਪਣੇ ਸੈਲਡਸ 'ਤੇ ਤੁਸੀਂ ਕਿਸੇ ਵੀ ਫੂਡ ਦੇ ਵਿੱਚ ਐਡ ਕਰ ਸਕਦੇ ਹੈਗੇ, ਤੁਸੀਂ ਖਾ ਸਕਦੇ ਹੈਗੇ ਆਪਣੇ ਫੂਡ ਦੇ ਨਾਲ ਟੀਸਪੂਨ ਐਜ਼ ਇਜ਼। ਸੋ ਤੁਸੀਂ ਸੈਲਡ 'ਤੇ ਸਪ੍ਰਿੰਕਲ ਕਰਕੇ ਜਾਂ ਜਸਟ ਐਜ਼ ਇਜ਼ ਤੁਸੀਂ ਖਾ ਸਕਦੇ ਹੋ ਸੀਡਸ। ਹਾਂਜੀ। ਸੋ ਓਮੇਗਾ 3 ਦੀ ਜਿਹੜੀ ਆਪਾਂ ਗੱਲ ਕਰ ਰਹੇ ਸੀਗੇ, ਸੋ ਵੈਜੀਟੇਰੀਅਨਸ ਵਾਸਤੇ ਤਾਂ ਹੋ ਗਈ ਫਿਸ਼, ਸੌਰੀ ਨਾਨ ਵੈਜੀਟੇਰੀਅਨ ਵਾਸਤੇ ਵੈਜੀਟੇਰੀਅਨ ਕਿੱਦਾਂ ਲੈ ਸਕਦੇ? ਵੈਜੀਟੇਰੀਅਨ ਐਵੋਕਾਡੋ ਓਇਲ ਖਾ ਸਕਦੇ, ਲੈ ਸਕਦੇ ਹੈਗੇ, ਐਵੋਕਾਡੋ ਖਾ ਸਕਦੇ ਹੈਗੇ ਆ, ਹੈਂਪ ਸੀਡ ਖਾ ਸਕਦੇ ਹੈਗੇ, ਫਲੈਕਸ ਸੀਡ ਖਾ ਸਕਦੇ, ਚੀਆ ਸੀਡਸ, ਵਾਲਨਟਸ, ਆਲਮੰਡਸ। ਆਪਣੀਆਂ ਦਾਲਾਂ ਦੇ ਵਿੱਚ, ਲੈਂਟਲਸ ਦੇ ਵਿੱਚ ਬਹੁਤ ਓਮੇਗਾ 3 ਹੈਗਾ, ਸਪੈਸ਼ਲੀ ਮੂੰਗ ਦਾਲ ਦੇ ਵਿੱਚ, ਸੋਇਆਬੀਨ ਦੇ ਵਿੱਚ, ਪੰਪਕਿਨ ਸੀਡਸ ਦੇ ਵਿੱਚ, ਇਹਨਾਂ ਸਾਰਿਆਂ ਦੇ ਵਿੱਚ ਓਮੇਗਾ 3 ਹੈਗਾ। ਸੋ ਬਹੁਤ ਆਪਸ਼ਨਸ ਹੈਗੇ। ਸਕੁਆਸ਼, ਰਾਈਟ ਨਾਓ ਸਕੁਆਸ਼ ਬਹੁਤ ਕਾਮਨ ਹੈਗਾ, ਪੰਪਕਿਨਸ, ਇਹਨਾਂ ਦੇ ਵਿੱਚ ਕਾਫੀ ਓਮੇਗਾ 3 ਹੁੰਦਾ। ਠੀਕ ਹੈ। ਨਵਨੀਤ ਸਿੰਘ ਜੀ ਦੀ ਗੱਲ ਆਪਾਂ ਸੁਣ ਲਈ, ਉਸ ਤੋਂ ਬਾਅਦ ਵੀਰਪਾਲ ਆਪਾਂ ਅੱਗੇ ਚੱਲਦੇ ਹਾਂ ਜੀ। ਨਵਨੀਤ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਐਂਡ ਗੁੱਡ ਆਫਟਰਨੂਨ ਟੂ ਬੋਥ ਆਫ ਪੀਪਲ ਆਊਟ ਦੇयर। ਨਵਨੀਤ, ਤੁਹਾਡੀ ਆਵਾਜ਼ ਸੌਰੀ ਕਲੀਅਰ ਨਹੀਂ ਆ ਰਹੀ ਜੀ। ਤੁਸੀਂ ਸਵਾਲ ਦੱਸੋ ਆਪਣਾ, ਸ਼ਾਇਦ ਸਮਝ ਆ ਜਾਏ। It's any better now because I'm driving at the moment, so thoda hands free te paaya hai. Okay, ਤੁਸੀਂ ਦੱਸੋ। ਹਾਂਜੀ। Is it am I audible to you or not really? Yes, little bit, yes. A little bit, okay. See, my question to Veerpal, so there is ki jada cirrhosis hai, right? There's a skin condition called cirrhosis. What should we take in terms of the food so that we should minimize this condition? Okay. ਥੈਂਕ ਯੂ ਨਵਨੀਤ, ਥੈਂਕ ਯੂ ਫॉर ਦਾ ਕੁਐਸਚਨ। ਕਹਿ ਰਹੇ ਫੂਡ ਕਿਹੜਾ ਖਾਇਆ ਜਾਏ ਕਿ ਉਹ ਜਿਹੜੀ ਕੰਡੀਸ਼ਨ ਐਲੀਮੀਨੇਟ ਹੋ ਸਕੇ? So psoriasis ਜਿਹੜੀ ਹੈਗੀ ਹੈ, it will take time. It's a lifestyle change. Earlier ਜਿੱਦਾਂ ਆਪਾਂ ਆਨਸਰ ਕੀਤਾ ਸੀ psoriasis ਵਾਸਤੇ, ਜੇ ਤੁਸੀਂ 3 ਚੀਜ਼ਾਂ eliminate ਕਰ ਦੋਗੇ or even reduce ਕਰ ਦੋਗੇ, dairy, sugar, gluten, processed foods of course, and then ਤੁਸੀਂ focus ਕਰੋ more on whole foods. ਜਿਹੜਾ ਵੀ ਹੋਲ ਫੂਡ ਹੈਗਾ, ਦੈਟਸ ਵੈਜੀਟੇਬਲਸ, ਸੁਪਰ ਫੂਡਸ, ਜਿਵੇਂ ਤੁਸੀਂ ਮੋਰਿੰਗਾ ਇੰਟਰਨਲੀ ਲੈ ਸਕਦੇ ਹੈਗੇ। ਅਗੇਨ ਆਲਵੇਜ਼ ਕੰਸਲਟ, ਜੇ ਤੁਸੀਂ ਕੋਈ ਮੈਡੀਕੇਸ਼ਨ ਲੈ ਰਹੇ ਹੈਗੇ ਆ, ਆਲਵੇਜ਼ ਕੰਸਲਟ ਵਿਦ ਯਰ ਡਾਕਟਰ। ਪਰ ਮੋਰਿੰਗਾ ਇਜ਼ ਰੀਅਲੀ ਹੈਲਪਫੁਲ ਫॉर psoriasis because it's like it does a detox. And spirulina is another great superfood, and chlorella. ਇਹ 3 ਚੀਜ਼ਾਂ ਹੈਗੀਆਂ ਜਿਹੜੀਆਂ ਜਿਹਦੇ ਤੁਹਾਨੂੰ ਕੈਪਸੂਲਸ ਤੁਸੀਂ ਹੈਲਥ ਸਟੋਰ ਤੋਂ ਲੈ ਸਕਦੇ ਹੈਗੇ ਆ। ਐਂਡ ਦੈਨ ਫੂਡ ਵਾਈਜ਼ ਆਈ ਵੁੱਡ ਸੇ ਫੋਕਸ ਔਨ ਹੋਲ ਫੂਡਸ, ਐਂਡ ਹੋਲ ਫੂਡਸ ਬਹੁਤ ਵੈਰਾਈਟੀ ਹੈਗੀ ਆਪਣੇ ਕੋਲੇ। ਵੀਰਪਾਲ, ਥੋੜੀ ਜਿਹੀ ਡੈਂਡਰਫ ਦੀ ਗੱਲ ਕਰੀਏ। ਆਪਣੇ ਕੋਲ ਸਵਾਲ ਇੰਨੇ ਸੀ ਕਿ ਸਮਾਂ ਵੀ ਘੱਟ ਗਿਆ। ਡੈਂਡਰਫ ਬਾਰੇ ਦੱਸੋ ਜੀ ਸਰ। ਹਾਂਜੀ, ਸੋ ਡੈਂਡਰਫ ਅਗੇਨ ਇਟਸ ਅ ਟਾਈਪ ਆਫ ਫੰਗਸ ਜਿਹੜੀ ਆਪਣੇ ਸਕੈਲਪ 'ਤੇ ਹੁੰਦੀ ਹੈਗੀ ਹੈ। It happens due to hormonal changes, lack of fatty acids in the diet, stress induced ਵੀ ਹੋ ਸਕਦੀ ਹੈ ਕਈ ਵਾਰੀ, ਪਰ ਮੋਸਟ ਆਫ ਦਾ ਟਾਈਮ ਜਾਂ ਕਈ ਵਾਰੀ ਤੁਸੀਂ ਕੋਈ ਪ੍ਰੋਡਕਟ ਯੂਜ਼ ਕਰ ਰਹੇ ਹੋ ਜਿਹਦੇ ਨਾਲ ਤੁਹਾਡਾ ਸਕੈਲਪ ਬਹੁਤ ਡਰਾਈ ਹੋ ਜਾਂਦਾ। ਸੋ ਕੁਇਕ ਸੋਲੂਸ਼ਨ ਅਗੇਨ, ਕੋਈ ਵੀ ਤੁਹਾਨੂੰ ਸਕੈਲਪ ਔਰ ਸਕਿਨ ਕੰਡੀਸ਼ਨ ਹੈ, ਵਿਟਾਮਿਨ ਡੀ everyone should take, because ਆਪਾਂ majority of us are deficient in it, and it's a simple solution. It's not something ਕਿ ਤੁਸੀਂ ਇੱਕ ਵਾਰੀ ਲੈਣਾ ਜਾਂ 1 ਮਹੀਨਾ ਲੈਣਾ ਤੇ ਤੁਹਾਡੀ ਸੋਲੂਸ਼ਨ ਠੀਕ ਹੋ ਜਾਊਗਾ। ਅਗੇਨ ਇਟਸ ਅ ਲਾਈਫਸਟਾਈਲ ਚੇਂਜ, ਮਤਲਬ ਕਿ ਤੁਸੀਂ all the time ਲੈਣਾ ਇਹਨੂੰ, not as a ਦਵਾਈ, as a food, because ਤੁਹਾਨੂੰ ਆਪਣੀ ਡਾਇਟ ਤੋਂ ਇਹ ਸਭ ਕੁਛ ਮਿਲ ਨਹੀਂ ਰਿਹਾ ਹੈਗਾ, ਇਸ ਕਰਕੇ ਤੁਹਾਨੂੰ ਸਪਲੀਮੈਂਟ ਕਰਨਾ ਪੈਣਾ ਹੈ। ਇਹ ਸੋ ਵਿਟਾਮਿਨ ਡੀ ਐਂਡ ਓਮੇਗਾ 3 2 ਚੀਜ਼ਾਂ ਤਾਂ ਇਹ ਲੈਣੀਆਂ ਹੈਗੀਆਂ। ਐਂਡ ਨੀਮ ਆਇਲ ਹੈ ਨਾ, ਲਾਈਕ ਸੋ ਜਿਹੜਾ ਇਹ ਹੈਗਾ ਨੀਮ ਆਇਲ, ਇਹਦੇ ਵਿੱਚ ਐਂਟੀ ਪੈਰਾਸਿਟਿਕ ਤੇ ਐਂਟੀ
ਹਿਸਟਾਮੀਨ ਪ੍ਰੋਪਰਟੀਜ਼ ਹੈਗੀਆਂ। ਸੋ ਜਿੱਦਾਂ ਆਪਾਂ ਸਟੀਰੋਇਡਸ ਯੂਜ਼ ਕਰਦੇ ਹੈਗੇ ਆ, ਜੇ ਆਪਾਂ ਨਿੰਮ ਨੂੰ ਯੂਜ਼ ਕਰਨ ਲੱਗ ਜਾਈਏ eczema ਵਾਸਤੇ or for dandruff, both are equally effective. So I don't recommend applying directly neem oil directly on your scalp. But ਤੁਸੀਂ dilute ਕਰ ਸਕਦੇ ਆ with coconut oil, with olive oil, with another type of oil you have, ਉਹਨੂੰ 50-50 ਤੁਸੀਂ ਕਰਕੇ, and if you have some tea tree oil, tea tree ਦੇ few drops ਉਹਦੇ ਵਿੱਚ ਐਡ ਕਰਕੇ ਉਸ oil ਦੇ ਵਿੱਚ on a weekly basis ਜੇ ਤੁਸੀਂ ਉਹਨੂੰ ਅਪਲਾਈ ਕਰੋਗੇ, ਤੁਹਾਡੀ dandruff, I can assure you within 4 weeks it'll disappear. ਵੀਰਪਾਲ, ਤੁਸੀਂ ਨੀਮ ਆਇਲ ਦੀ ਗੱਲ ਕੀਤੀ ਨਾ, ਮੇਰੀਆਂ ਕੁਝ ਮੈਮਰੀਜ਼ ਜਿਹੜੀਆਂ ਉਹ ਤਾਜ਼ਾ ਹੋ ਗਈਆਂ। ਮੈਨੂੰ ਯਾਦ ਆ ਜਦੋਂ ਬਚਪਨ ਦੇ ਵਿੱਚ ਡੈਂਡਰਫ ਹੋ ਜਾਂਦੀ ਸੀ ਤਾਂ ਘਰ ਦੇ ਬਾਹਰ ਨਿੰਮ ਲੱਗੀ ਹੁੰਦੀ ਸੀ, ਤਾਂ ਮੇਰੇ ਮਦਰ ਨੇ ਕੀ ਕਰਨਾ ਕਿ ਉਹ ਨਿੰਮ ਦੇ ਪੱਤੇ ਤੋੜ ਕੇ ਉਹਨਾਂ ਨੂੰ ਬੋਇਲ ਕਰ ਲੈਣਾ ਤੇ ਉਸ ਪਾਣੀ ਦੇ ਨਾਲ ਹੈਡ ਬਾਥ ਜਿਹੜਾ ਹੈਗਾ ਉਹ ਕਰਾਉਣਾ। ਸੋ ਜਿਵੇਂ ਆਪਾਂ ਆਫ ਏਅਰ ਵੀ ਗੱਲ ਕਰ ਰਹੇ ਸੀ, ਤੁਸੀਂ ਆਪਾਂ ਪੈਟਰੋਲੀਅਮ ਜੈਲੀ ਦੀ ਗੱਲ ਕਰ ਰਹੇ ਸੀ ਕਿ ਅਕਸਰ ਬੁੱਲ ਫਟ ਜਾਂਦੇ ਨੇ, ਬਹੁਤ ਪ੍ਰੋਬਲਮ ਹੁੰਦੀ ਹੈ, ਸਰਦੀਆਂ ਸ਼ੁਰੂ ਹੁੰਦੀਆਂ ਤੇ ਲਿਪਸ ਫਟਣੇ ਸ਼ੁਰੂ ਹੋ ਜਾਂਦੇ। ਤੁਸੀਂ ਇੱਕ ਟਿਪ ਸ਼ੇਅਰ ਕੀਤੀ ਸੀ ਮੇਰੇ ਨਾਲ, ਸਾਡੇ ਲਿਸਨਰਸ ਨਾਲ ਸ਼ੇਅਰ ਕਰੋ ਜੀ। ਹਾਂਜੀ, ਬਿਲਕੁਲ ਬਿਲਕੁਲ। ਸੋ ਜਦੋਂ ਮੈਂ ਛੋਟੀ ਹੁੰਦੀ ਸੀਗੀ ਤੇ ਵਿੰਟਰ ਦੇ ਵਿੱਚ ਲਿਪਸ ਡਰਾਈ ਹੋ ਜਾਣੇ, ਤੇ ਮਮ ਨੇ ਕੀ ਕਰਨਾ, ਜਦੋਂ ਉਹ ਰੋਟੀ ਬਣਾਉਂਦੇ ਸੀਗੇ ਐਂਡ ਅਸੀਂ ਘਿਓ ਯੂਜ਼ ਕਰਦੇ ਸੀ ਉਹਦੇ ਉੱਤੇ, ਰੋਟੀ ਦੇ ਉੱਤੇ, ਤੇ ਜਦੋਂ ਉਹ ਗਰਮ ਹੁੰਦਾ ਸੀ ਰੋਟੀ ਦੇ ਉੱਤੇ, ਮੰਮੀ ਨੇ ਕਹਿਣਾ ਕਿ ਤੁਸੀਂ ਇਹਦੇ ਉੱਤੇ ਇਹ ਓਇਲ ਜਿਹੜਾ ਵਾਰਮ ਹੋਇਆ ਹੋਇਆ ਰੋਟੀ ਦੇ ਉੱਤੇ, ਇਹਨੂੰ ਆਪਣੇ ਲਿਪਸ ਤੇ ਲਗਾ ਲਓ। ਐਂਡ ਉਹ ਜਿਹੜਾ ਰੈਮੇਡੀ ਸੀਗੀ ਉਹ ਮੈਨੂੰ ਹਾਲੇ ਤੱਕ ਯਾਦ ਹੈ, ਬਿਕਾਜ਼ ਉਹ ਇੰਨੀ ਇਫੈਕਟਿਵ ਸੀਗੀ ਕਿ ਬੇਸਿਕਲੀ ਜਦੋਂ ਨੈਕਸਟ ਡੇ ਅਸੀਂ ਉੱਠਣਾ ਤੇ ਸਾਡੇ ਲਿਪਸ ਜਿਵੇਂ ਕਹਿ ਲਓ 50% ਬੈਟਰ ਹੋ ਜਾਂਦੇ ਸੀ। ਜੋ ਅਸੀਂ 2 ਜਾਂ 3 ਦਿਨ ਉਹਨੂੰ ਐਵਰੀ ਨਾਈਟ ਲਗਾ ਕੇ ਪੈਣਾ ਤੇ ਬਿਲਕੁਲ ਤੁਹਾਡੇ ਲਿਪਸ ਬੈਕ ਟੂ ਸੌਫਟ ਤੇ ਗੁੱਡ ਹੈਲਥੀ ਹੋ ਜਾਂਦੇ ਸੀਗੇ। ਸੋ ਅੱਜ ਕੱਲ੍ਹ ਆਪਾਂ ਕਈ ਵਾਰੀ ਨਹੀਂ ਯੂਜ਼ ਕਰਦੇ, ਜਾਂ ਆਪਾਂ ਰੋਟੀ ਨਹੀਂ ਖਾ ਰਹੇ ਹੈਗੇ, ਮੇਰੇ ਵਰਗੇ ਬਹੁਤ ਘੱਟ ਖਾਂਦੇ ਹੈਗੇ ਆ। ਸੋ ਉਹਦੇ ਵਿੱਚ ਤੁਸੀਂ ਕੀ ਕਰ ਸਕਦੇ ਹੈਗੇ, ਤੁਸੀਂ ਪੈਟਰੋਲੀਅਮ ਬੇਸਡ ਪ੍ਰੋਡਕਟ ਨਾਲੋਂ ਤੁਸੀਂ ਆਪਣਾ ਘਰੇ ਵੀ ਆਪਣਾ ਕਰ ਸਕਦੇ ਹੈ। ਸ਼ੇ ਬਟਰ ਜਿਹੜਾ ਹੁੰਦਾ ਹੈ, SHEA, ਸ਼ੇ ਬਟਰ, ਇਹ ਮਾਰਕੀਟ 'ਚ ਅਵੇਲੇਬਲ ਹੈ, ਐਮਾਜ਼ੋਨ 'ਤੇ ਵੀ ਆਮ ਸ਼ੋਰ ਅਵੇਲੇਬਲ ਹੋਊਗਾ। ਜਸਟ ਗੁੱਡ ਕੁਆਲਿਟੀ ਔਰਗੈਨਿਕ ਸ਼ੇ ਬਟਰ ਨੂੰ ਤੁਸੀਂ ਇੱਕ ਪਾਰਟ ਉਹਦਾ ਲੈ ਕੇ, ਇੱਕ ਪਾਰਟ ਤੁਸੀਂ ਕੋਕੋਨਟ ਓਇਲ ਦਾ ਲੈ ਕੇ, ਇੱਕ ਪਾਰਟ ਤੁਸੀਂ ਬੀਜ਼ ਵੈਕਸ ਲੈ ਲਓ। ਬੀਜ਼ ਵੈਕਸ ਵੀ ਅਗੇਨ ਰੈਡਲੀ ਅਵੇਲੇਬਲ ਹੈਗੀ। ਇਹਨਾਂ ਤਿੰਨਾਂ ਚੀਜ਼ਾਂ ਨੂੰ ਤੁਸੀਂ ਹੀਟ ਅਪ ਕਰਨਾ, ਮਾਈਕ੍ਰੋਵੇਵ 'ਚ ਵੀ ਕਰ ਸਕਦੇ ਆ, ਐਂਡ ਦੈਨ ਮਿਕਸ ਕਰਕੇ ਇਹਨੂੰ ਕਿਸੇ ਕੰਟੇਨਰ ਦੇ ਵਿੱਚ ਪਾ ਲੈਣਾ ਹੈਗਾ। ਇਹ ਤੁਹਾਡੀ ਲਿਪ ਬਾਮ ਹੁਣ ਬਣ ਗਈ। ਸੋ ਸ਼ੀਆ ਬਟਰ, ਹਾਂਜੀ, ਕੋਕੋਨਟ ਆਇਲ ਐਂਡ ਬੀਜ਼ ਵੈਕਸ, ਸੋ ਇਕੁਅਲ ਪਾਰਟਸ। ਹਾਂਜੀ, ਇਹਨੂੰ ਗਰਮ ਕਰ ਲੈਣਾ। ਇਹਨੂੰ ਗਰਮ ਕਰਕੇ ਫੁੱਲੀ ਜਦੋਂ ਇਹ ਸਾਰਾ ਕੁਝ ਮੈਲਟ ਹੋ ਗਿਆ, ਤੁਸੀਂ ਇਹਨੂੰ ਇੱਕ ਕੰਟੇਨਰ ਦੇ ਵਿੱਚ ਪਾ ਲੈਣਾ ਤੇ ਇਹਨੂੰ ਕਲੋਜ਼ਡ ਰੱਖਣਾ ਹੈਗਾ। ਸੋ ਇਹਨੂੰ ਆਪਾਂ ਕਿੱਥੇ ਅਪਲਾਈ ਕਰ ਸਕਦੇ? ਤੁਸੀਂ ਇਹਨੂੰ ਕਿਤੇ ਵੀ ਡਰਾਈ ਏਰੀਆ ਜਿਹੜਾ ਹੈਗਾ, ਤੁਹਾਡੀ ਬਾਮ ਬਣ ਗਈ ਇੱਕ ਤਰ੍ਹਾਂ ਨਾ, ਇਹ ਨੈਚੁਰਲ ਹੈਗੀ ਹੈ, ਇਹਦੇ ਵਿੱਚ ਕੋਈ ਸਾਈਡ ਇਫੈਕਟ ਨਹੀਂ ਹੈਗਾ। ਤੁਸੀਂ ਕੋਈ ਵੀ ਜਾਣਾ ਤੁਹਾਡੀ ਬਾਡੀ ਦੇ ਵਿੱਚ, ਤੁਸੀਂ ਲਿਪਸ ਤੇ ਯੂਜ਼ ਕਰ ਸਕਦੇ ਆ ਇਸ ਨੂੰ। ਤੁਸੀਂ ਜੇ ਤੁਹਾਡੀ ਨਕਲਸ ਫੋਰ ਐਗਜ਼ਾਮਪਲ, ਤੁਸੀਂ ਉੱਥੇ ਯੂਜ਼ ਕਰ ਸਕਦੇ ਆ। ਤੁਹਾਡੀਆਂ ਹੀਲਸ ਕਰੈਕ ਹੋ ਜਾਂਦੀਆਂ, ਤੁਸੀਂ ਉੱਥੇ ਯੂਜ਼ ਕਰ ਸਕਦੇ ਹੈਗੇ ਆ। ਸੋ ਐਨੀ ਪਾਰਟ ਤੁਸੀਂ ਆਪਣੀ ਬਾਡੀ ਦੇ ਤਿੰਨੇ ਚੀਜ਼ਾਂ ਸੇਫ ਹੈਗੀਆਂ। ਹਾਂਜੀ, ਤਿੰਨੇ ਚੀਜ਼ਾਂ ਤੁਸੀਂ ਰੈਡਲੀ ਅਵੇਲੇਬਲ ਹੈਗੇ। ਜੇ ਤੁਹਾਨੂੰ ਬੀਜ਼ ਵੈਕਸ ਨਹੀਂ ਵੀ ਮਿਲ ਰਹੀ ਹੈਗੀ, ਵਿੰਟਰ ਦੇ ਵਿੱਚ ਕੋਕੋਨਟ ਆਇਲ ਤਾਂ ਉੱਦਾਂ ਵੀ ਸੋਲਿਡਿਫਾਈ ਹੋ ਜਾਂਦਾ ਹੈਗਾ। ਸੋ ਇਕੁਅਲ ਪਾਰਟਸ ਆਫ ਸ਼ੇ ਬਟਰ ਤੇ ਕੋਕੋਨਟ ਆਇਲ ਜੇ ਤੁਸੀਂ ਲੈ ਲਓਗੇ, ਉਹਨੇ ਵੀ ਕਾਫੀ ਹੱਦ ਤੱਕ। ਆਈ ਥਿੰਕ ਦੈਟਸ ਅ ਵੈਰੀ ਗੁੱਡ ਟਿਪ, ਸਾਡੇ ਲਿਸਨਰਸ ਬਣਾ ਸਕਦੇ। ਵੀਰਪਾਲ, ਸਮਾਂ ਆਪਣੇ ਕੋਲ ਬਹੁਤ ਥੋੜਾ ਰਹਿ ਗਿਆ, ਥੋੜੀ ਜਿਹੀ ਗੱਲ ਆਪਾਂ ਹੇਅਰ ਫਾਲ ਦੀ ਜ਼ਰੂਰ ਮੈਂ ਟੱਚ ਕਰਨਾ ਚਾਹੁੰਦੀ ਹਾਂ। ਹੇਅਰ ਫਾਲ ਦੇ ਕੀ ਰੀਜ਼ਨ ਹੁੰਦੇ ਆ? ਮੌਸਮ ਬਦਲਦਾ ਹੈ ਤੇ ਹੇਅਰ ਫਾਲ ਸ਼ੁਰੂ ਹੋ ਜਾਂਦੀ ਹੈ। ਹਾਂਜੀ, ਅਗੇਨ ਜਿਵੇਂ ਆਪਾਂ ਡਰਾਈ ਸਕਿਨ ਦੀ ਆਪਾਂ ਡਿਸਕਸ਼ਨ ਕੀਤੀ ਸੀ ਅਰਲੀਅਰ, ਵੈਦਰ ਟ੍ਰਾਂਜੀਸ਼ਨ ਦੇ ਨਾਲ ਜਿਹੜੀ ਡੈਡ ਸਕਿਨ ਸੈਲਸ ਹੈਗੇ ਆ ਜਾਂ ਹੇਅਰ ਫੋਲਿਕਲਸ ਆਪਣੇ ਕਈ ਵੀਕ ਹੋ ਜਾਂਦੇ ਆ, ਉਹ ਹੇਅਰ ਫਾਲ ਹੋਣੇ ਆ। ਪਰ ਅ ਲੋਟ ਆਫ ਟਾਈਮਸ ਨਿਊਟ੍ਰੀਸ਼ਨਲ ਡਿਫੀਸ਼ੀਐਂਸੀਜ਼ ਕਰਕੇ ਆਪਣਾ ਹੇਅਰ ਫਾਲ ਸਟਾਰਟ ਹੁੰਦਾ। ਜੇ ਆਪਣੀ ਡਾਇਟ ਦੇ ਵਿੱਚ ਇਨਫ ਪ੍ਰੋਟੀਨ ਨਹੀਂ ਹੈਗਾ ਆਪਾਂ ਖਾ ਰਹੇ ਹੈਗੇ, ਜਾਂ ਫਿਰ ਆਪਣੀ ਆਇਰਨ ਘੱਟ ਹੈਗੀ ਹੈ ਬਾਡੀ ਵਿੱਚ, ਪੋਸੀਬਲ ਹਾਰਮੋਨਲ ਇੰਬੈਲੈਂਸ ਹੈਗਾ, ਥਾਇਰੋਇਡ ਆਪਣਾ ਕਾਫੀ ਵਾਰੀ ਲੋ ਹੋ ਜਾਂਦਾ ਹੈਗਾ। ਅਦਰਵਾਈਜ਼ ਸਟਰੈਸ ਕਈ ਵਾਰੀ ਜੇ ਆਪਾਂ ਨੂੰ ਬਹੁਤ ਹੋਇਆ, ਮੇ ਬੀ ਲਾਸ ਇਨ ਦ ਫੈਮਿਲੀ ਜਾਂ ਕੁਛ ਵੀ ਸਟਰੈਸ ਇੰਡਿਊਸਡ, ਉਹਦਾ ਇਫੈਕਟ ਜਿਹੜਾ ਹੈਗਾ 6 ਮਹੀਨੇ ਬਾਅਦ ਤੁਹਾਨੂੰ ਦੇਖਣ ਨੂੰ ਮਿਲੂਗਾ। ਜੇ ਤੁਸੀਂ ਅੱਜ ਸਟਰੈਸ ਹੈਗਾ, ਮੇ ਬੀ ਤੁਹਾਡਾ ਹੇਅਰ ਫਾਲ ਅੱਜ ਨਾ ਹੋਵੇ, ਪਰ 6 ਮਹੀਨੇ ਬਾਅਦ ਹੋਊਗਾ। ਸੋ ਦੈਟਸ ਵਾਈ ਆਈ ਥਿੰਕ ਚੈਕਿੰਗ ਯੋਰ ਆਇਰਨ, ਆਪਣਾ ਥਾਇਰੋਇਡ ਚੈੱਕ ਕਰਵਾਉਣਾ ਚਾਹੀਦਾ। ਈਵਨ ਆਪਣੇ ਸਟਰੈਸ ਦੇਖੋ, ਤੁਸੀਂ ਕੋਰਟੀਜ਼ੋਲ ਲੈਵਲ ਆਪਣਾ ਚੈੱਕ ਕਰਵਾ ਸਕਦੇ ਆ, ਸਟਰੈਸ ਹਾਰਮੋਨ, ਐਂਡ ਜਸਟ ਮੇਕਿੰਗ ਸ਼ੋਰ ਕਿ ਤੁਹਾਡੀ ਡਾਇਟ ਜਿਹੜੀ ਹੈਗੀ ਬੈਲੈਂਸਡ ਹੈਗੀ ਹੈ। ਸੋ ਜਦੋਂ ਤੁਹਾਨੂੰ ਪਤਾ ਲੱਗ ਗਿਆ ਕਿਉਂਕਿ ਮੇਰੇ ਆਇਰਨ ਵੀ ਠੀਕ ਹੈਗੇ, ਥਾਇਰੋਇਡ ਵੀ ਠੀਕ ਹੈਗਾ, ਮੇਰਾ ਹੇਅਰ ਵੀ ਹਾਲੇ ਵੀ ਹੇਅਰ ਫਾਲ ਹੁੰਦਾ, ਦੈਨ ਓਨੈਸਟਲੀ ਇਟ ਆਲ ਕਮਸ ਡਾਊਨ ਟੂ ਯੋਰ ਗਟ ਹੈਲਥ। ਗਟ ਹੈਲਥ ਵੀ ਬਹੁਤ ਜ਼ਿਆਦਾ ਇੰਪੋਰਟੈਂਟ ਹੈਗੀ ਹੈ, ਕਿਉਂਕਿ ਪੋਸੀਬਲ ਹੈ ਤੁਸੀਂ ਸਭ ਕੁਛ ਖਾ ਰਹੇ ਆ ਪਰ ਤੁਹਾਡੇ ਅਬਜ਼ੋਰਬ ਨਹੀਂ ਹੋ ਰਿਹਾ। ਅਗੇਨ ਦੈਟਸ ਅਨਦਰ ਟੋਪਿਕ ਹੈ ਨਾ, ਕਿ ਫੂਡ ਅਬਜ਼ੋਰਪਸ਼ਨ ਕਿੱਦਾਂ ਹੋ ਰਹੀ ਹੈ ਤੁਹਾਡੀ ਬਾਡੀ ਦੇ ਵਿੱਚ। ਸੋ ਦੈਟ ਟਾਈਮ ਆਈ ਥਿੰਕ ਦੈਨ ਸੀਕ ਮੈਡੀਕਲ ਹੈਲਪ, ਫਿਗਰ ਆਊਟ ਕਿ ਮੈਂ ਸਭ ਕੁਛ ਕਰ ਰਿਹਾ ਹੈਗਾ ਠੀਕ, ਪੋਸੀਬਲੀ ਗੋ ਟੂ ਅ ਨੈਚੁਰੋਪੈਥ ਔਰ
someone who can figure out ਕਿ ਤੁਹਾਡੀ root cause ਕੀ ਹੈਗੀ ਆ moringa ਜਿਹੜਾ ਹੈਗਾ again it's ancient to India moringa powder or moringa capsules ਤੁਸੀਂ ਲੈ ਸਕਦੇ ਹੈਗੇ internally ਇਹ high in iron ਹੈਗਾ ਇਹਦੇ ਵਿੱਚ 95 phytonutrients ਹੈਗੇ ਆ ਸੋ ਤੁਸੀਂ ਉਹ ਵੀ ਲੈ ਸਕਦੇ ਹੈਗੇ 2 to 4 pills a day again ਇਹਦੇ side effects ਕੁਛ ਖਾਸ ਨਹੀਂ ਹੈਗੇ ਪਰ again always double check with your doctor ਕਿ ਤੁਸੀਂ ਲੈ ਸਕਦੇ ਹੈਗੇ ਆ ਕਿ ਨਹੀਂ iron ਜੇ ਤੁਹਾਡੀ ਘੱਟ ਹੈਗੀ definitely start taking iron single day every single day so yeah I think those are the two supplements and mineral deficiency ਬਹੁਤ ਜ਼ਿਆਦਾ common ਆਪਣੀ magnesium ਦੀ ਬਹੁਤ ਘੱਟ ਹੈਗੀ ਆਪਾਂ realize ਨਹੀਂ ਕਰਦੇ zinc ਆਪਾਂ ਨੂੰ such a short percentage ਚਾਹੀਦੀ ਹੈ body ਦੇ ਵਿੱਚ ਪਰ ਜੇ ਆਪਾਂ ਨਹੀਂ ਲੈ ਰਹੇ ਹੈਗੇ ਉਹਦੇ ਕਰਕੇ ਵੀ hair fall start ਹੋ ਸਕਦੀ ਹੈ ਆਪਣੇ ਕੋਲ 2 ਮਿੰਟ ਨੇ ਵੀਰਪਾਲ ਹਾਈਡਰੇਸ਼ਨ ਦੀ ਥੋੜੀ ਜੀ ਗੱਲ ਕਰਾਂਗੇ ਹੁਣ ਸਰਦੀਆਂ 'ਚ ਲੋਕ ਪਾਣੀ ਪੀਣਾ ਵੀ ਘਟਾ ਦਿੰਦੇ ਆ ਮੇਰੇ ਵਰਗੇ ਤਾਂ ਬਿਲਕੁਲ ਬੰਦ ਹੀ ਕਰ ਦਿੰਦੇ ਸੋ ਹਾਈਡਰੇਸ਼ਨ ਕਿੰਨੀ ਕੁ ਇੰਪੋਰਟੈਂਟ ਹੈਗੀ ਡਰਾਈ ਸਕਿਨ ਦੇ ਵਿੱਚ ਸੋ ਇੰਟਰਨਲ ਹਾਈਡਰੇਸ਼ਨ ਹੈ ਨਾ ਬਹੁਤ ਜ਼ਰੂਰੀ ਹੈ ਆਪਾਂ ਜੇ ਟੌਪਿਕਲੀ ਸਕਿਨ ਦੇ ਉੱਤੇ ਕੁਛ ਨਾ ਕੁਛ ਲਗਾਈ ਜਾਂਦੇ ਆ ਕਿ ਆਪਣੀ ਸਕਿਨ ਡਰਾਈ ਨਾ ਹੋਵੇ ਪਰ ਜੇ ਅੰਦਰੋਂ ਉਹ ਡਰਾਈ ਹੈਗੀ ਆ ਫਿਰ ਉਹ ਕੋਈ ਬੈਨੀਫਿਟ ਨਹੀਂ ਹੈਗਾ ਸੋ ਬੈਲੈਂਸ ਕਰਨ ਲਈ ਇੰਟਰਨਲੀ ਤੇ ਐਕਸਟਰਨਲੀ ਦੋਨੇ ਹਾਈਡਰੇਸ਼ਨ ਬਹੁਤ ਜ਼ਿਆਦਾ ਜ਼ਰੂਰੀ ਹੈ ਸੋ ਜੇ ਤੁਹਾਨੂੰ ਪਾਣੀ ਦਾ ਟੇਸਟ ਨਹੀਂ ਪਸੰਦ ਹੈਗਾ ਤੁਸੀਂ ਆਲਵੇਜ਼ ਉਹਦੇ ਵਿੱਚ ਕੁਛ ਐਡ ਕਰ ਸਕਦੇ ਆ ਲੈਮਨ ਕਰ ਸਕਦੇ ਆ ਐਡ ਕਿਊਕੰਬਰ ਕਰ ਸਕਦੇ ਆ ਜਿੰਜਰ ਸਮ ਸੋਰਟ ਆਫ ਅ ਫਰੂਟ ਮੈਂ ਐਕਚੁਅਲੀ ਆਫ ਏਅਰ ਆਈ ਵਾਸ ਟਾਕਿੰਗ ਟੂ ਵੰਸ਼ਿਕਾ ਐਂਡ ਆਈ ਵਾਸ ਟੈਲਿੰਗ ਹਰ ਕਿ ਇੱਕ ਟੀ ਹੁੰਦੀ ਹੈ CCFT ਇਟਸ ਐਨ ਆਯੁਰਵੈਦਿਕ ਟੀ ਜਿਹਦੇ ਨਾਲ ਕੋਲਨ ਕਲੈਂਸ ਹੁੰਦਾ ਰਹਿੰਦਾ ਹੈਗਾ ਸੋ ਐਨੀ ਟਾਈਮ ਆਪਣੀ ਕੋਈ ਸਕਿਨ ਕੰਡੀਸ਼ਨ ਹੈ ਜਾਂ ਆਪਾਂ ਨੂੰ ਬਲੋਟਿੰਗ ਹੋ ਰਹੀ ਹੈ ਜਾਂ ਕਈ ਵਾਰੀ ਫੂਡ ਖਾ ਕੇ ਆਪਾਂ ਨੂੰ ਬਲੋਟਿਡ ਫੀਲ ਹੁੰਦਾ ਹੈਗਾ ਸੋ ਇਕੁਅਲ ਪਾਰਟਸ ਆਫ cumin ਜੀ so raw ਹੈ ਨਾ raw cumin ਜੀਰਾ equal parts of coriander ਧਨੀਆ ਇਹਦੇ ਜਿਹੜੇ ਦੋਨੋਂ seeds ਠੀਕ ਹੈ and then fennel ਸੌਂਫ ਸੋ ਤਿੰਨੇ ਪਾਰਟਸ ਜੇ ਤੁਸੀਂ equal parts ਦੇ ਵਿੱਚ ਇਹਨੂੰ ਜਾਰ ਦੇ ਵਿੱਚ ਰੱਖ ਲਓਗੇ ਜਦੋਂ ਵੀ ਤੁਹਾਡਾ ਦਿਲ ਕਰਦਾ ਹੈਗਾ ਇਹਨੂੰ 1 ਟੀਸਪੂਨ ਤੁਸੀਂ ਵਾਟਰ ਦੇ ਵਿੱਚ ਬੋਇਲ ਕਰ ਸਕਦੇ ਆ ਜਾਂ ਟੀ ਇਨਫਿਊਜ਼ਰਸ ਹੁੰਦੇ ਆ ਜਿਹਦੇ ਵਿੱਚ ਤੁਸੀਂ ਪਾ ਕੇ ਇਹਨੂੰ ਇਸ ਟੀ ਨੂੰ ਤੁਸੀਂ ਥਰੂ ਆਊਟ ਦ ਡੇ ਪੀ ਸਕਦੇ ਹੈਗੇ ਸੋ that would be my tip at the end of the show that's a great tip I think ਤੁਸੀਂ ਦੋਨੋਂ ਹੀ ਜਿਹੜੀਆਂ ਟਿਪ ਅੱਜ ਦੋਨੋਂ ਚੀਜ਼ਾਂ ਸ਼ੇਅਰ ਕੀਤੀਆਂ ਇੱਕ ਜਿਹੜੀ ਸ਼ੀਆ ਬਟਰ ਵਾਲੀ ਸ਼ੇਅਰ ਕੀਤੀ ਤੇ ਦੂਸਰੀ ਇਹ ਟੀ ਵਾਲੀ ਸਾਡੇ ਲਿਸਨਰਸ ਵਾਸਤੇ ਬਹੁਤ ਫਾਇਦੇਮੰਦ ਹੋ ਸਕਦੀਆਂ ਜੀ ਜੇ ਤੁਸੀਂ ਮਿਸ ਕਰ ਦਿੱਤਾ ਜੇ ਤੁਹਾਨੂੰ ਨਹੀਂ ਪਤਾ ਲੱਗਿਆ ਵੀ ਕੀ ਪਾਉਣਾ ਹੈਗਾ ਉਹਦੇ ਵਿੱਚ ਇਸ ਸ਼ੋਅ ਦੀ ਵੀਡੀਓ ਬੜੀ ਜਲਦੀ ਤੁਸੀਂ YouTube ਦੇ ਉੱਤੇ ਤੇ ਸਾਡੇ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਵੇਖ ਸਕੋਗੇ ਉੱਥੇ ਤੁਸੀਂ ਸੁਣ ਸਕਦੇ ਹੋ ਕੋਈ ਕਮੈਂਟ ਹੋਵੇ ਉੱਥੇ ਛੱਡ ਸਕਦੇ ਹੋ ਅਸੀਂ ਵੀਰਪਾਲ ਹੋਰਾਂ ਤੱਕ ਤੁਹਾਡਾ ਸਵਾਲ ਪਹੁੰਚਦਾ ਕਰ ਦਿਆਂਗੇ ਅੱਜ ਦੇ ਪ੍ਰੋਗਰਾਮ ਵਿੱਚ ਇੰਨੀਆਂ ਹੀ ਗੱਲਾਂ ਬਾਤਾਂ ਵੀਰਪਾਲ ਐਨੀਥਿੰਗ ਇਨ ਕਲੋਜ਼ਿੰਗ I would say take your fatty acids, omega-3 and vitamin D. ਦੋ supplements ਸਭ ਨੂੰ ਬਹੁਤ ਜ਼ਿਆਦਾ ਜ਼ਰੂਰੀ ਹੈ whether you're a kid or an adult. omega-3 ਕਿਸੇ ਵੀ ਰੂਪ ਦੇ ਵਿੱਚ ਲਿਆ ਮਤਲਬ ਲੈਣਾ ਜਿਹੜਾ ਹੈਗਾ ਬਹੁਤ ਜ਼ਰੂਰੀ ਹੈ. Every single day focus on your omega-3 and vitamin D. ਅੱਛਾ omega-3 ਜਾਂਦੇ ਮੈਂ ਤੁਹਾਨੂੰ ਇਹ ਪੁੱਛਦੀ ਹਾਂ ਵੀ ਅੱਜ ਕੱਲ੍ਹ ਜਦੋਂ ਆਪਾਂ ਜਾਂਦੇ ਹਾਂ ਸਟੋਰਾਂ ਤੇ ਲੈਣ ਵੱਡੇ ਬਾਕਸ omega-3 ਦੇ ਪਏ ਨੇ ਸੋ ਕੋਈ ਵੀ ਲੈ ਸਕਦੇ ਆ ਜਾਂ ਕੋਈ ਪਾਰਟਿਕੂਲਰ ਹੁੰਦਾ ਕਿ ਨਹੀਂ ਕੀ ਦੇਖਣਾ ਉਹਦੇ ਵਿੱਚ ਖਾਸ ਹਾਂਜੀ ਆਪਾਂ ਐਕਚੁਅਲੀ ਇਹਦੇ ਤੇ ਸ਼ੋ ਵੀ ਕੀਤਾ ਸੀ ਨਾ ਕਿ ਆਪਾਂ ਸਪਲੀਮੈਂਟ ਕਿਵੇਂ ਲੈਣੀ ਕਿਹੜੀਆਂ ਲੈਣੀਆਂ ਹੈਗੀਆਂ ਸੋ ਆਈ ਵੁੱਡ ਸੇ ਜੇ ਤੁਸੀਂ ਹੈਲਥ ਸਟੋਰ ਤੋਂ ਲੈਣਗੇ ਨਾ ਆਪਣੇ ਸਪਲੀਮੈਂਟ ਸਭ ਤੋਂ ਬੈਸਟ ਹੈਗਾ ਸਟਾਪ ਬਾਇੰਗ ਆਈ ਵੁੱਡ ਸੇ ਆਮ ਸੌਰੀ ਟੂ ਸੇ ਦਿਸ ਪਰ ਰੀਟੇਲ ਸਟੋਰਸ ਦੇ ਵਿੱਚ ਕਈ ਵਾਰੀ ਕੁਆਲਿਟੀ ਸਭ ਤੋਂ ਬੈਸਟ ਨਹੀਂ ਹੁੰਦੀ ਹੈਗੀ ਹੈਲਥ ਸਟੋਰ ਤੇ ਐਂਡ ਆਲਵੇਜ਼ ਲੁੱਕ ਫॉर NPN, which is a natural product number on your supplement and support natural brands. Okay. Thank you so much, Veerpal. Thank you so much for this having me. information.